उसे सुन रहे हो चावला न्यूज नेटवर्क टोरंटो CNN टोरंटो। टीवी कनेडा जरूर आवांगे, परंतु सुनावांगा तुहानूं मैं मिडल दे विच थोड़ा जिहा साडे दर्शक होर जुड़ जाण जद तक अगले सवाल जिहड़े ने आपां तुहाडे नाल। कहिंदे वी कनेडा आ के करना की है, आउणा किवें आ, इत्थे आ के चन्न किहड़े किहड़े चाड़ने ने, जो मर्जी कर लो, जिस तरह मर्जी अड़के डालो, बाय हुक बाय क्रुक कनेडा आना ही आना। एक थापड़ के कहिंदे ने सारे, किसी वीर ने सानू भेजी सी सवेरे गुड मॉर्निंग शो दे सुनाई सी, काफ़ी पसंद की थी कि कहिंदे अज सुनाओगे, मैं कहा 10 बजे के लगभग सुनावांगा तुहानू। 9:00 ते 55 मिनट होए ने आपां, चलो 9:15 तुहाडे गलबात तो बाद तुहाडे नाल जिहड़ी रलदी जो बाय बाय करा उदो सुनावे, तुम वाह वाह करनी हो तो कर दियो, नहीं तो फिर थोड़ी मर्जी है। हाँ जी अच्छा, नवे जथेदार साहब की स्थापना लैके जी परची निकली है, उसको लैके काफ़ी कशमकश है। बीबी जगीर कौर ने भी कुछ बयान दते ने, दादूवाल साहब ने दते, भावे कि सवेरे आप गल की सी, उस तो बाद कोई नवी अपडेट, कोई नवी खबर? नहीं, तो सारे असल च बीबी जगीर कौर भी कहती है भी तो जरा काफ़ी दर्दनाक घटना हैगी है, भावें कि कहें मैं आस करती हाँ कि ज्ञानी रघुवीर सिंह हुणी वैसे हाँ बहुत ज्यादा ना असल च यह तो बीबी जगीर कौर ने गल आखी है चावला साहब, तुम गल राती कर रहे थे दादूवाल साहब, दादूवाल साहब इस तो अगर गल की है पंजोड़ी की गल रात करती सी अपने। अच्छा जिहड़ा ना रवनीत बिट्टू ने गल आखी है, भावें कि चलो कांग्रसी है, वह कोई अधिकार नहीं है कि सिख ने मुद्दे से काम करे, पर सिख तो है ना जी, सिख तो सारे ने, गुरु ग्रंथ साहब सब अगर नतमस्तक होंगे आ, वह कहना कि जिहड़े ये कौम के जथेदार ने इन्हां नूं तुसीं इदां क्यों बदल देंदे हो, मतलब कि एक वड्डा अहुदा हैगा, ये एक परिवार कहिंदा है ते वह बदलया गया, मतलब एडे वड्डे अहुदे नूं सिंपल तरीके नाल चार बंदे बह के किदां बदल देंदे आ, ये दुखदाई घटना हैगी है। कहिंदे बीबी जगीर कौर कहिंदी है भी जेकर कोई गलती सीगी उहदी अपना हरप्रीत सिंह दी, भाई हरप्रीत सिंह दी, तां उह गलती जिहड़ी मीटिंग विच गलतियां करदे सीगे, उह मीटिंग विच तां रघुवीर सिंह बैठे हुंदे सीगे जिहड़े जथेदार बणाए ने, हुण उह वी तां मीटिंग विच हुंदे सीगे, ये मतलब वो बराबर दे भागीदार नहीं है, जे तुसीं उहनूं बराबर दे भागीदार नहीं मन रहे, ये मतलब तो फिर कोई दबाव वड्डा दबाव हैगा, तो करके ये काम तुहाडा कि बदलिया हैगा, तो वह कहिंदे भी ये तरीका जिहड़ा हैगा उह सही, हर काफ़ी विरोधता हो रही है, काफ़ी वड्डी विरोधता हैगी आ, जिहड़े खैर आपां ये बहुत लंबी गल तां नहीं कर सकते, इहदियां बहुत सारे लोगों के बयान, एक मिनट कई मिनट के सिरसा हैगा मिंदर सिरसा जिहड़ा कि बोलता हर थां ते, उहने भी गल आखी है कि इन्नी चोरी छुपे तुहानू एडे वड्डे अहुदे ते एक वड्डे सत्कार जोग अहुदे ते बदलने की लोड़ की पै गई ने चोरी। बिल्कुल बड़े सवाल उठ रहे ने, कल तक सरदार सुखबीर सिंह बादल पिछलियां गलतियां ते माफी मंगदे पए ने, अज नवे जथेदार की स्थापना हुई है, तो ये हैड ग्रंथी ने? हाँ जी हैड ग्रंथी नाल बनाते गए जी, और तुहानू पता है कि तुहानू पता है श्री अकाल तख्त साहब का जिहड़ा जथेदार थापिया जांदा, चाहे कार्यकारनी होवे चाहे जथेदार होवे, उहनू पहला सरूपा पता कौन दिंदा? पहला सरूपा सचखंड श्री हरिमंदर साहब दे हैड ग्रंथी ने देना हुंदा, उह तां आप ही हैड ग्रंथी बन गया, हुण आपे अपने आपे मैं रजी पुजी आपे मेरे बच्चे जीण, परंपरा है। इत्थे चार बंदे खड़दे ने ते उहदे मगर सिख इंटरनेशनल कोई भी ABC ना ला के चार बंदे हुंदे ने, ढाई टोटरू कौम दा, ते इन्हां सत्यानाश कीता इन्हां ने, इह किते इत्थे आ के बहि जाण, मैनूं ते कई वारी कहिंदे यार तूं गर्मणा होया कर, बहुत ब्लड प्रैशर तेरा हाई हो जांदा, विरक साहब दा भी कई वेले फोन आउंदा, कईआं दे फोन आ जांदे ने, जदों मैं इहनां दे करतूतां वेखदा ते फिर जिहनूं जिन्ने कुछ पढ़िया हुंदा जिहनूं कुछ पता हुंदा उहदा नग बबूला होणा ही, आप हुण किद्दां सरूपा उह लैणगे, नहीं थांदे कौन सरूपा दऊगा, इह परंपरा किहड़ी नवीं बनाउणगे, हुण इह समझ नहीं आउंदी। चार बंदे खड़े हो जाण किसी भी थान दे उत्ते, इक संस्था बना लैंदे ने, उह पिसा इक ना वड्डे सारे मंत्री दे नाल मीटिंग करके सारी कौम नूं गहिणे पा के आए हुंदे, उह अपने काम सवारन वास्ते। इक जथेदार होर भी हैगा चावला साहब जिहड़ा कि जिसने सासे वाले नूं माफी दिवाउण वास्ते रौला रंभाया सीगा, बस बड़ा बड़े जथेदार ने
ਉਹ ਵੀ ਅੱਜ ਕੱਲ ਹੱਡ ਗ੍ਰੰਥੀ ਹੈ ਚਾਵਲਾ ਸਾਹਿਬ। ਅੱਛਾ ਅੱਛਾ ਅੱਛਾ, ਉਹ ਵੀ ਹੱਡ ਗ੍ਰੰਥੀ ਛੁਪੇ, ਹੱਡ ਗ੍ਰੰਥੀ ਅੱਜ ਕੱਲ ਛੁਪਿਆ ਹੋਇਆ ਲੁੱਕੇ, ਉਹ ਸਾਹਮਣੇ ਆਇਆ ਸੀਗਾ 6 ਜੂਨ ਨੂੰ ਜਦੋਂ ਸਾਡੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨਾ ਜ਼ਖਮੀ ਕੀਤੇ ਸੀਗੇ ਜਿਹੜੀ ਸਰਕਾਰ ਨੇ, ਉਹ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਾਉਣ ਬਾਅਦ ਸਾਹਮਣੇ ਆਇਆ ਸੀ, ਨੀ ਉਹਨੂੰ ਸਾਹਮਣੇ ਲੈ ਕੇ ਆਉਂਦੇ ਹੈਗਾ, ਉਹ ਵੀ ਹੱਡ ਗ੍ਰੰਥੀ ਆ, ਉਹਨੂੰ ਵੀ ਹੱਡ ਗ੍ਰੰਥੀ ਕਹਿੰਦੇ ਆ ਇਹ ਜੀ, ਉਹ ਵੀ ਉੱਥੇ ਰੱਖਿਆ ਹੋਇਆ। ਅੱਛਾ, ਫਿਰ ਰੱਖਤਾ ਸੀਗਾ ਪਹਿਲਾਂ ਤੋਂ। ਅੱਛਾ, ਨਾ ਫਿਰ ਆਪਣੀ ਸੰਸਥਾ ਦਾ ਨਾਂ ਬੜਾ ਉੱਚਾ, ਪੰਥਕ, ਪੰਥਕ ਪੰਥਕ ਨਾਂ ਜ਼ਰੂਰ ਹੋਊਗਾ ਜੀ, ਪੰਥ ਦਾ ਨਾਂ ਜ਼ਰੂਰ ਹੋਣਾ ਚਾਹੀਦਾ, ਅਤੇ ਜੇ ਇਹਨਾਂ ਨੂੰ ਕਿਤੇ ਬਿਠਾ ਕੇ ਉਸ ਪੰਥ ਦੇ ਉਸ ਦੇ ਆਗੂ ਨੂੰ ਪੁੱਛ ਲਓ ਨਾ ਪੰਜਾਂ ਬਾਣੀਆਂ ਦਾ ਪਾਠ ਸੁਣਾ ਦੇ, ਦੂਜੀ ਤੇ ਅੜਕ ਜਾਣਗੇ। ਇਹਨਾਂ ਤੇ ਨਿਗਾਰ ਆ। ਉਹਦਾ ਕਿਹਾ ਸੀ ਇੱਕ ਆਗੂ ਨੇ ਕਿਹਾ ਸੀ, ਕਹਿੰਦਾ ਸੁਖਬੀਰ ਬਾਦਲ ਜੇਕ ਨਾ ਪੜ੍ਹ ਕੇ ਵੀ ਵਰ ਕੇ ਗੁਰਕਾ ਸਾਹਿਬ ਸਾਹਮਣੇ ਰੱਖ ਕੇ ਵੀ ਜੇ ਸਹੀ ਪਾਠ ਕਰਕੇ ਦਿਖਾ ਦੇਣ, ਕਹਿੰਦਾ ਮੈਂ ਉਹਦਾ ਗੁਲਾਮ ਹੋ ਜਾਵਾਂ। ਕਿੱਡੀ ਤਰਾਸਦੀ ਆ ਜਹਿਦਾਰ, ਫਿਰ ਉਹ ਥੱਪਦੇ ਨੇ ਜੇ ਉਹਨੇ ਉਹਦਾ ਚੈਲੰਜ ਕਬੂਲ ਕਰ ਲੈਂਦੇ ਵੀ ਮੈਂ ਭਾਈ ਤੈਨੂੰ ਮੂੰਹ ਜ਼ਬਾਨੀ ਸੁਣਾਉਣਾ, ਆ ਇੱਧਰ ਬੈਠ। ਟੀਵੀ ਵੀ ਆਪਣੇ ਕੋਲ ਹੈਗਾ 24 ਘੰਟੇ 7 ਦਿਨ ਵਰਲਡ ਫੇਮਸ ਆ, ਉਸ ਟੀਵੀ 'ਤੇ ਬਹਿ ਜਾਂਦੇ, ਆਪ ਸਾਹਮਣੇ ਬੈਠ, ਮੈਂ ਲਾ ਕੈਮਰਾ ਆਪਣਾ ਲਾਇਆ, 4 ਬੰਦੇ ਸਾਹਮਣੇ ਮੈਂ ਮੂੰਹ ਜ਼ਬਾਨੀ ਸੁਣਾਉਣਾ ਪਾਠ। ਪੰਥ ਦਾ ਮੈਂ ਕੌਮ ਦਾ ਜਥੇਦਾਰ ਆ, ਜਥੇਦਾਰ ਹੀ ਕਿਸਮ ਦਾ। ਨਾਲੇ ਉਹ ਵੀ ਜਹਿਦਾਰ ਨੇ ਆਖੀ ਸੀ ਗੱਲ, ਭਾਈ ਰਣਜੀਤ ਸਿੰਘ ਨੇ ਕਿਹਾ ਸੀ ਗੱਲ ਜੀ, ਭਾਈ ਰਣਜੀਤ ਸਿੰਘ ਨੇ ਕਿਹਾ ਸੀ ਵੀ ਜੇ ਸੁਖਬੀਰ ਬਾਦਲ ਨਾ ਸਾਹਮਣੇ ਗੁਟਕਾ ਸਾਹਿਬ ਰੱਖ ਕੇ ਵੀ ਸਹੀ ਪੜ੍ਹ ਕੇ ਦਿਖਾ ਦੇਣ, ਕਹਿੰਦਾ ਮੈਨੂੰ, ਮੈਂ ਗੁਲਾਮ ਹੋ ਜਾਊਂ। ਦੱਸੋ, ਭਾਈ ਰਣਜੀਤ ਸਿੰਘ ਵੱਲੋਂ ਗੱਲ ਆਖੀ ਹੈ, ਮੂਲੀ ਗੱਲ ਹੈਗੀ। ਚਲੋ ਜੀ, ਭਾਸਕਰ ਅਖਬਾਰ ਦੀ ਪੰਥ ਸੀਰੀਜ਼ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਦੀ ਜੋ ਨੀਂਹ ਰੱਖਣ ਤੋਂ ਲੈ ਕੇ ਹਮਲਿਆਂ ਤੱਕ ਦੀ ਪੂਰੀ ਰਿਪੋਰਟ ਕੀਤੀ ਕੌਮੀ ਅਖਬਾਰ ਦੀ ਪੱਤਰਕਾਰ ਮਨੀਸ਼ਾ ਭੱਲਾ ਨੇ। ਮੈਂ ਪੜ੍ਹੀ ਨਹੀਂ, ਮੈਂ ਸੁਣੀ ਨਹੀਂ, ਜੇ ਮੈਂ ਪੜ੍ਹੀ ਹੁੰਦੀ ਸੁਣੀ ਹੁੰਦੀ ਤਾਂ ਕੁਝ ਨਾ ਕੁਝ ਮੈਂ ਜ਼ਰੂਰ ਉੱਤੇ ਟਿੱਪਣੀ ਕਰਦਾ, ਪਰ ਇਹ ਖਬਰ ਹੈ, ਕੀ ਕਹਿਣਾ ਚਾਹੋਗੇ? ਉੱਤੇ ਭਾਵਨਾਤਮਕ ਤਰੀਕੇ ਨਾਲ ਜੀ ਨਾ ਜੀ, ਤੁਸੀਂ ਵੈਸੇ ਭਾਸਕਰ ਦੀ ਵੈਬਸਾਈਟ ਖੁੱਲ੍ਹ ਜਾਂਦੀ ਆ, ਤੁਸੀਂ ਵੈਬਸਾਈਟ 'ਤੇ ਪਈ ਆ ਸਟੋਰੀ, ਬੜੀ ਕਮਾਲ ਦੀ, ਉਹਨੇ ਫੋਟੋਆਂ ਲਾ ਕੇ ਨਾ ਜੀ ਪੁਰਾਣੀਆਂ, ਅਤੇ ਉਹਨੇ ਬੜਾ ਹੀ ਮੌਕੇ 'ਤੇ ਜਾ ਕੇ ਸਵੇਰੇ ਜਦੋਂ ਸਾਡੇ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਹੁੰਦੇ ਆ ਦਰਬਾਰ ਸਾਹਿਬ ਦੇ ਵਿੱਚ, ਉਸ ਤੋਂ ਲੈ ਕੇ ਰਾਤ ਨੂੰ ਜਦੋਂ ਫਿਰ ਜਾਂਦੇ ਆ ਕੋਠਾ ਸਾਹਿਬ ਦੇ ਵਿੱਚ, ਉਦੋਂ ਤੱਕ ਦੀ ਰਿਪੋਰਟ ਲਿਖੀ ਆ ਉਹਨੇ ਸਾਰੀ, ਅਤੇ ਨਾਲੇ ਪੁਰਾਣਾ ਇਤਿਹਾਸ 1740 ਦੇ ਵਿੱਚ ਮੱਸਾ ਰੰਗੜ ਦੀ ਗੱਲ ਵੀ ਕਰਦੀ ਆ, ਉਹ ਜਿਹਨੂੰ ਜਦੋਂ ਦਰਬਾਰ ਸਾਹਿਬ 'ਤੇ ਅਟੈਕ ਹੋਇਆ ਸੀ, ਮੱਸਾ ਰੰਗੜ ਦਾ ਅਟੈਕ ਹੀ ਸੀਗਾ ਉਹ, ਉਹਦੀ ਗੱਲ ਵੀ ਕਰਦੀ ਆ, ਸੇ ਸੁੱਖਾ ਸਿੰਘ ਮਹਿਤਾਬ ਸਿੰਘ ਦੀ ਗੱਲ ਵੀ ਵਿੱਚ ਕਰਦੀ ਆ ਉਹ, ਅਤੇ ਅਹਿਮਦ ਸ਼ਾਹ ਅਬਦਾਲੀ ਨੇ ਕਿੱਦਾਂ ਬਾਬਾ ਦੀਪ ਸਿੰਘ ਜਦੋਂ ਸ਼ਹੀਦ ਹੋਏ ਸੀਗੇ ਅਤੇ ਉਹ ਕਿੱਦਾਂ ਮਤਲਬ ਕਿ ਆਪਣਾ ਉਹ ਵੀ ਪੂਰੀ ਗੱਲ ਕਰਦੀ ਆ ਉਹ, ਅਤੇ ਅਹਿਮਦ ਸ਼ਾਹ ਅਬਦਾਲੀ ਨੇ ਕਿੱਦਾਂ 30,000 ਸਿੰਘ ਸ਼ਹੀਦ ਕੀਤੇ ਸੀਗੇ ਉਹਦੀ ਵੀ ਗੱਲ ਕਰਦੀ ਆ ਉਹ, ਅਤੇ ਨਾਲ ਹੀ ਇੰਦਰਾ ਗਾਂਧੀ ਦੀ ਗੱਲ ਵੀ ਕਰਦੀ ਦਰਬਾਰ ਸਾਹਿਬ 'ਤੇ ਅਟੈਕ ਹੋਇਆ ਸੀਗਾ ਉਹ, ਅਤੇ ਨਾਲ ਹੀ ਲੰਗਰ ਦੇ ਵਿੱਚ ਜਾਂਦੀ ਆ, ਅਤੇ ਲੰਗਰ ਵੀ ਜਾ ਕੇ ਤਕਰੀਬਨ ਕਹਿੰਦੇ ਡੇਲੀ 13-14 ਲੱਖ ਰੁਪਏ ਦਾ ਲੰਗਰ ਦਾ ਖਰਚਾ ਆਉਂਦਾ, ਤਕਰੀਬਨ 1-1.25 ਲੱਖ ਸੰਗਤ ਲੰਗਰ ਡੇਲੀ ਛਕਦੀ ਆ, ਅਤੇ ਉਹ ਵੀ ਗੱਲ ਕਰਦੀ ਆ ਕਿ ਦਰਬਾਰ ਸਾਹਿਬ ਦਾ ਸਫਾਈ ਕਿੱਦਾਂ ਕਰਦੇ ਨੇ, ਦਰਬਾਰ ਸਾਹਿਬ ਦੇ ਵਿੱਚ ਲੋਕ ਨਤਮਸਤਕ ਕਿੱਦਾਂ ਹੁੰਦੇ ਆ, ਉਹ ਵੀ ਗੱਲ ਕਰਦੀ ਆ ਕਿ ਦਰਬਾਰ ਸਾਹਿਬ ਦੇ ਜਿਹੜਾ ਤੋਸ਼ਾਖਾਨਾ ਹੈਗਾ ਜਿਹੜਾ ਉੱਥੇ ਉਹਨਾਂ ਦਾ ਰੱਖਿਆ ਹੋਇਆ, ਉਹਦੇ ਵਿੱਚ ਕਿੰਨਾ ਸੋਨਾ ਪਿਆ, ਕਿੰਨੇ ਗਹਿਣੇ ਪਏ ਨੇ ਉੱਥੇ, ਅਤੇ ਕਿੰਨੇ ਲੋਕ ਸ਼ਰਧਾਲੂ ਨੇ, ਅਤੇ ਸੋਨੇ ਦੀ ਪਾਲਕੀ ਵਿੱਚ ਕਿਵੇਂ ਗੁਰੂ ਸਾਹਿਬ ਜਾਂਦੇ ਆ, ਅਤੇ ਬੜੀਆਂ ਦਾ ਬੜੇ ਬੰਦੇ ਨਾਲ ਭਾਵਨਾਤਮਕ ਤਰੀਕੇ ਨਾਲ ਮੈਨੂੰ ਚੰਗਾ ਲੱਗਿਆ ਕਿ ਇੱਕ ਹਿੰਦੀ ਅਖਬਾਰ ਜਿਹੜੀ ਕਿ ਸਾਡੇ ਪੰਜਾਬੀ ਅਖਬਾਰਾਂ ਵਿੱਚ ਸ਼ਾਇਦ ਇਹ ਜੀ ਗੱਲ ਰਵਾਇਤ ਨਹੀਂ ਹੈਗੀ ਕਿ ਦਰਬਾਰ ਸਾਹਿਬ ਦੇ ਇੰਨੀ ਡੀਪਲੀ ਗੱਲ ਕਰਨ, ਅਤੇ ਮਨੀਸ਼ਾ ਭੱਲਾ ਬੇ ਵੱਖ ਵੱਖ ਥਾਵਾਂ 'ਤੇ ਨਹੀਂ ਸਾਰੇ ਨਹੀਂ ਕਰਦਾ, ਘਰ ਦਾ ਜੋਗੀ ਜੋਗੜਾ ਅਤੇ ਬਾਹਰ ਦਾ ਜੋਗੀ ਸਿੱਧ, ਬਹੁਤ ਸਾਰੀਆਂ ਪਹਿਲੀਆਂ ਅਖਬਾਰਾਂ ਸਾਡੀਆਂ ਲਿਖਦੀਆਂ ਰਹੀਆਂ ਨੇ, ਪਰ ਸਵਾਲ ਇਹ ਹੈ ਵੀ ਚਲੋ ਤਸਵੀਰਾਂ ਦੇ ਹਿਸਾਬ 'ਤੇ ਲਿਖਿਆ, ਅੱਜ ਨਵੀਂ ਲੇਖਕ ਆ ਮਨੀਸ਼ਾ ਭੱਲਾ, ਉਹਨੇ ਬੜੇ ਤਰੀਕੇ ਨਾਲ ਲਿਖਿਆ ਹੋਊਗਾ। ਅੱਛਾ, ਡੇਟ ਕਿਹੜੀ ਲਿਖੀ ਆ ਜਿੱਦਣ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਪਵਿੱਤਰ ਸਰੂਪ ਜਿਹੜਾ ਸ਼ਭਾਇਮਾਨ ਕੀਤਾ ਗਿਆ, ਕੀ ਬਾਬਾ ਬੁੱਢਾ ਸਾਹਿਬ ਤੱਕ ਗਏ, ਕੀ ਜਦੋਂ ਨੀਂਹ ਪੱਥਰ ਰੱਖਿਆ ਗਿਆ, ਕੀ ਜਦੋਂ ਨੀਂਹ ਪੱਥਰ ਰੱਖਿਆ ਕੀ ਅੰਮ੍ਰਿਤਸਰ ਦਾ ਪੁਰਾਣਾ ਨਾਂ ਜਿਹੜਾ ਸੀਗਾ ਉਹ ਵੀ ਲਿਖਿਆ, ਕਿ ਇਹਨੂੰ ਕਿਵੇਂ ਅਤੇ ਕਿੰਨੇ 'ਚ ਖਰੀਦਿਆ ਗਿਆ ਸੀ, ਅਤੇ ਇਹ ਕਿਵੇਂ ਕਿਸ ਤਰੀਕੇ ਨਾਲ ਹੋਂਦ ਵਿੱਚ ਆਇਆ, ਕਿ ਇੱਥੋਂ ਜਿਹੜੀਆਂ ਮੂਰਤੀਆਂ ਸਨ ਉਹ ਚੁਕਾਈਆਂ ਗਈਆਂ, ਕਿਵੇਂ ਚੁਕਾਈਆਂ ਗਈਆਂ, ਕੀ ਇਹਦਾ ਵੀ ਵਰਣਨ ਕੀਤਾ? ਨਹੀਂ, ਜਿਹੜਾ ਬੱਸੇ ਰੰਗੜ ਦਾ ਜਦੋਂ ਵਰਣਨ ਕਰਦੇ ਨਾ, ਉਹ ਤਾਂ ਦਰਬਾਰ ਸਾਹਿਬ ਦੀ ਗੱਲ ਕਰਦੇ ਵਿੱਚ ਕਿੱਦਾਂ ਸੀਗਾ, ਅਤੇ ਉਹ ਨਾਲ ਹੀ ਇੱਥੇ ਸਾਧੂਆਂ ਦਾ ਕਬਜ਼ਾ ਸੀਗਾ ਉਹ ਵੀ ਗੱਲ ਕਰਦੀ ਆ। ਹਾਂ, ਇਹ ਗੱਲ ਨਹੀਂ ਉਹ ਕਰ, ਸਾਈਂ ਮੀਆਂ ਮੀਰ ਦੀ ਗੱਲ ਤਾਂ ਕਰਦੀ ਆ ਕਿ ਸਾਈਂ ਮੀਆਂ ਮੀਰ ਨੇ ਨੀਂਹ ਪੱਥਰ ਰੱਖਿਆ, ਨਹੀਂ ਰੱਖਿਆ ਸੀਗਾ ਸਾਡੇ ਦਰਬਾਰ ਸਾਹਿਬ ਦਾ, ਪਰ ਉਹ ਕਦੋਂ ਰੱਖਿਆ ਡੇਟ ਨਹੀਂ। ਹਾਂ, ਪਹਿਲੇ ਉਹ ਗੱਲ ਕਰਦੀ ਆ ਬਸ, ਉਹ ਤੇ ਉੱਥੋਂ ਮਨੀਸ਼ਾ ਭੱਲਾ ਜੀ ਫਿਰ ਕਿਉਂ ਵਿਸਰ ਗਏ, ਡੇਟ ਤਾਂ ਇੱਕੋ ਨਿਕਲਣੀ ਸੀ, ਪਤਾ ਲੱਗਦਾ ਸੀ ਕਿੱਦਣ ਗੁਰੂ ਮਹਾਰਾਜ ਨੇ ਕਿੰਨੇ ਦੀ ਰਜਿਸਟਰੀ ਕਰਵਾਈ ਆ, ਇਹਦਾ ਨਾਮ ਪੁਰਾਣਾ ਕੀ ਸੀ, ਕਿਹਦੇ ਕੋਲੋਂ ਜਾਇਦਾਦ ਖਰੀਦੀ ਸੀ, ਅਤੇ ਕਿਵੇਂ ਮੂਰਤੀਆਂ ਚੁੱਕ ਕੇ, ਅਤੇ ਨਾਗੇ ਜਿਹੜਾ ਇੱਕ ਜਿਹੜਾ ਨਵਾਂ ਜਿਹੜਾ ਬੜਾ ਸੁੰਦਰ ਮੈਂ ਕਹਿ ਸਕਦਾ ਕਿ ਮੰਦਰ ਬਣਿਆ ਜਿਹੜਾ ਰਾਮ, ਹਾਂਜੀ, ਉੱਥੇ ਲੈ ਕੇ ਗਏ, ਇਹ ਜ਼ਿਕਰ ਕਰਨਾ ਵੀ ਤਾਂ ਬਣਦਾ ਸੀ ਨਾ।
ਚਾਵਲਾ ਸਾਹਿਬ ਇਹ ਅਸਲ ਚ ਕੁੜੀ ਨੇ ਨਾ ਮੈਂ ਇਹ ਗੱਲ ਤੁਹਾਡੀ ਗੱਲ ਦੇ ਨਾਲ ਮੈਂ ਖੈਰ ਸਹਿਮਤ ਹਾਂ ਵੀ ਗੱਲ ਕਰਨਾ, ਪਰ ਉਹ ਨਾ ਇੱਕ ਨੈਸ਼ਨਲ ਅਖਬਾਰ ਦੀ ਹਿੰਦੀ ਜਿੱਥੇ ਵੱਖ ਵੱਖ ਕੇਰਲਾ ਵੀ ਜਾਂਦੀ ਆ, ਉਹ ਮਹਾਰਾਸ਼ਟਰ ਜਾਂਦੀ ਆ, ਵੱਖ ਵੱਖ ਥਾਵਾਂ ਤੇ ਪੰਥ ਸਿਰ ਚਲਾ ਰਹੀ ਆ, ਉਹ ਪੰਥ ਸਿਰ ਜੋ ਚੱਲ ਰਿਹਾ ਲਗਾਤਾਰ, ਉਹਦਾ ਨਾਂ ਪੰਥ ਹੈ, ਉਹ ਵੱਖ ਵੱਖ ਥਾਵਾਂ ਤੇ ਨਾ ਜੀ ਉਹ ਵੱਖੋ ਵੱਖਰੀਆਂ ਰਵਾਇਤਾਂ ਦੇ ਕੰਮ ਕਰ ਰਹੀ ਹੈ ਕੁੜੀ ਉਹ। ਫਿਰ ਵੀ ਨਾ ਇੱਕ ਨੈਸ਼ਨਲ ਪੱਤਰਕਾਰ ਜੇਕਰ ਸਾਡੇ ਦਰਬਾਰ ਸਾਹਿਬ ਦੀ ਗੱਲ ਕਰਦੀ ਆ ਨਾ ਜੀ, ਉਹ ਕਹਿੰਦੀ ਆ ਕਿ ਜੀ ਸਾਡੇ ਗੁਰੂਆਂ ਸਾਹਿਬ 15 ਭਗਤ, 6 ਗੁਰੂਆਂ, 11 ਭੱਟ, 2 ਢਾਡੀ ਰਬਾਬੀ, 1 ਗੁਰੂ ਬਾਬਾ ਸੁੰਦਰ ਦੀ ਬਾਣੀ ਹੈ, ਕਹਿੰਦੇ ਇੱਕ ਗੁਰੂ ਬਾਬਾ ਸੁੰਦਰ, ਮਤਲਬ ਕਿ ਇਹ ਨਿੱਕੀ ਨਿੱਕੀ ਗੱਲਾਂ ਵੀ ਕਰਦੀ ਆ, ਪਰ ਉਹ ਕਾਫੀ ਕੁਛ ਰਹਿ ਗਿਆ ਨਾ ਜੀ, ਇਹਦਾ ਬਹੁਤ ਵੱਡੀ ਕਿਤਾਬ ਬਣਦੀ ਚਾਵਲਾ ਸਾਹਿਬ, ਇਹ ਤਾਂ ਇੱਕ ਬੜਾ ਇਤਿਹਾਸ ਦਾ ਤੱਥ ਹੈਗਾ। ਪਰ ਫਿਰ ਵੀ ਮੈਂ ਉਹਨੂੰ ਦਾਦ ਦਿੰਦਾ ਕੁੜੀ ਨੂੰ ਕਿ ਉਸਨੇ ਇੱਕ ਸਾਡੇ ਕੌਮੀ ਅਖਬਾਰ ਦੇ ਵਿੱਚ, ਜਿਹਨੂੰ ਕਿ ਬਹੁਤ ਸਾਰੀ ਦੁਨੀਆ ਪੜ੍ਹਦੀ ਹੈ, ਜਿਹੜੇ ਹਿੰਦੁਸਤਾਨ ਪੜ੍ਹਦਾ ਉਹਨੂੰ, ਅਤੇ ਉਸ ਦੇ ਵਿੱਚ ਇਹ ਵੱਡੀ ਗੱਲ ਕੀਤੀ ਹੈ ਕਿ ਦਰਬਾਰ ਸਾਹਿਬ ਦੀ ਸ਼ਲਾਘਾ ਸਰਾਹਨਾ ਕੀਤੀ ਹੈ ਅਤੇ ਬੜੇ ਸਤਿਕਾਰ ਨਾਲ ਲਿਖਿਆ ਚਾਵਲਾ ਸਾਹਿਬ ਨੇ, ਤਾਂ ਕਰਕੇ ਮੈਂ ਇਹਦੀ ਚੰਗੀ ਗੱਲ ਕਰ। ਚੰਗੀ ਗੱਲ ਆ ਜੀ। ਦਰਬਾਰ ਸਾਹਿਬ ਲਿਖਿਆ ਕਿ ਸਵਰਨ ਮੰਦਰ ਲਿਖਿਆ? ਦਰਬਾਰ ਸਾਹਿਬ ਦੀ ਨੀਂਹ ਕਿਵੇਂ ਰੱਖੀ, ਕਿਸ ਗੁਰੂ ਸਾਹਿਬ ਨੇ ਰੱਖੀ? ਇੱਕ ਲਾਈਨ ਦੇ ਨਾਲ ਕਿਤਾਬ ਵੱਡੀ ਨਹੀਂ ਸੀ ਉਹ ਚੱਲੀ, ਆਪੋ ਆਪਣਾ ਨਜ਼ਰੀਆ। ਮੈਂ ਇਹੀ ਕਿਹਾ ਕਿ ਮੈਂ ਵੇਖਿਆ ਨਹੀਂ, ਪੜ੍ਹਿਆ ਨਹੀਂ, ਨਹੀਂ ਤਾਂ ਮੇਰਾ ਆਪਣਾ ਸੋਚਣ ਦਾ ਨਜ਼ਰੀਆ ਕੁਝ ਵੱਖਰਾ ਹੋ ਸਕਦਾ ਸੀ। ਹਰ ਬੰਦੇ ਦੀ ਆਪੋ ਆਪਣੀ ਸੋਚ ਹੁੰਦੀ ਹੈ, ਹਰ ਬੰਦੇ ਦੇ, ਕਿਉਂਕਿ ਸਾਡੇ ਹੱਥਾਂ ਦੇ ਵਿੱਚ 5 ਉਂਗਲੀਆਂ ਨੇ ਨਾ, ਅਤੇ ਆਪੋ ਆਪਣੀ ਸੋਚ ਹੈ, ਹਰ ਆਪੋ ਆਪਣੀ ਸੋਚ ਦੇ ਨਾਲ ਸੋਚਦਾ। ਜਿਵੇਂ ਕੱਲ੍ਹ ਆਪਾਂ ਸੋਚਦੇ ਪਏ ਸੀ, ਆਪਾਂ ਕਹਿੰਦੇ ਪਏ ਸੀ ਨਾ, ਆਕਾਸ਼ਵਾਣੀ 1320 ਮੀਟਰ ਬੈਂਡ ਰੇਡੀਓ ਪ੍ਰੋਗਰਾਮ ਰੰਗਲਾ ਪੰਜਾਬ। ਬ੍ਰਿਜ ਭੂਸ਼ਣ ਸਰਨ ਸਿੰਘ ਖਿਲਾਫ ਚਾਰਜਸ਼ੀਟ ਵਿੱਚ ਨਵੇਂ ਖੁਲਾਸੇ ਹੋਏ ਨੇ, ਇਹਨੂੰ ਵਾਈਂਡ ਅਪ ਕਰਦੇ ਹਾਂ ਆਪਾਂ, ਕਿਉਂਕਿ ਜਿਹੜਾ ਨੀਂਹ ਪੱਥਰ ਰੱਖਣ ਵਾਲੀ ਜਿਹੜੀ ਗੱਲ ਸੀ, ਸਾਈ ਮੀਆਂ ਮੀਰ ਦੇ ਕੋਲੋਂ ਕਿਹੜੀ ਸੰਨ ਚ ਰਖਾਈ ਗਈ, ਉਹ ਇੱਕ ਬੜਾ ਵੱਡਾ ਕੁਐਸਚਨ ਹੈ, ਇੱਕ ਬੜਾ ਵੱਡਾ ਕੁਐਸਚਨ ਸੀ, ਕਿਉਂਕਿ ਉਹ ਤਾਂ ਕਰਕੇ ਮੈਂ ਕੁਐਸਚਨ, ਫਿਰ ਮੈਂ ਜਦੋਂ ਸਮਾਂ ਆਊਗਾ ਫਿਰ ਤੁਹਾਡੇ ਨਾਲ ਜਦੋਂ ਗੱਲ ਕਰੂੰਗਾ ਫਿਰ ਤੁਹਾਨੂੰ ਦੱਸੂੰਗਾ ਵੀ ਕਾਰਨ ਕੀ ਸੀ ਇਹਦਾ। ਬ੍ਰਿਜ ਭੂਸ਼ਣ ਸਰਨ ਸਿੰਘ ਖਿਲਾਫ਼ ਚਾਰਜਸ਼ੀਟ ਵਿੱਚ ਨਵੇਂ ਖੁਲਾਸੇ। ਸਾਕਸ਼ੀ ਮਲਿਕ ਨੇ ਕਿਹਾ ਕਿ ਹੁਣ ਸਪਸ਼ਟ ਹੋਇਆ ਹੈ ਕਿ ਭੂਸ਼ਣ ਕਸੂਰਵਾਰ ਹੈ, ਬਹੁਤ ਦੇਰ ਕਰਤੀ ਮਿਹਰਬਾਨ ਹੱਤਿਆ, ਅਤੇ ਇਹ ਵੀ ਪਤਾ ਲੱਗਾ ਕਿ ਇਹਦੇ ਖਾਸ ਬੰਦੇ ਨੂੰ ਇਹਦਾ ਅਹੁਦਾ ਦੇਣ ਦੀਆਂ ਤਿਆਰੀਆਂ ਵੀ ਹੋ ਰਹੀਆਂ ਨੇ। ਬਿਲਕੁਲ ਬਿਲਕੁਲ ਬਿਲਕੁਲ। ਪੁਲਿਸ ਨੇ 25 ਗਵਾਹਾਂ ਦੀ ਲਿਸਟ ਵਿੱਚ ਸਿਰਫ 7 ਗਵਾਹ ਪੀੜਤਾਂ ਦੇ ਹੱਕ ਵਿੱਚ, ਪੱਖ ਵਿੱਚ ਰੱਖੇ ਨੇ, ਕੀ ਕਹਿਣਾ ਚਾਹੋਗੇ? ਸਾਰੇ ਗਵਾਹ, 7 ਗਵਾਹ ਸਿਰਫ ਇਹਨਾਂ ਦੇ, ਫਾਂਸੀ ਦੀ ਸਜ਼ਾ ਦੀ ਮੰਗ ਹੋ ਰਹੀ ਹੈ ਨਾਰਲੋਲ ਓਬੀਸੀ ਦੀ ਰੈਲੀ ਵਿੱਚ। ਹਾਂਜੀ ਹਾਂ, ਉੱਥੇ ਫਾਂਸੀ ਦੀ ਸਜ਼ਾ ਮੰਗ ਕੀਤੀ ਹੈ। ਖੈਰ ਸਾਰਾ ਮੁਲਕ ਤਾਂ ਖਿਲਾਫ ਆ ਨਾ ਜੀ ਓਬੀਸੀ ਇਹਦੇ, ਬ੍ਰਿਜ ਭੂਸ਼ਣ ਦੇ, ਸਾਰਾ ਮੁਲਕ ਖਿਲਾਫ ਹੈ, ਸਿਰਫ ਭਾਜਪਾ ਦਾ ਹੀ ਇੱਕ ਹਿੱਸਾ ਹੈਗਾ ਜਿਹੜਾ ਕਿ ਵੱਡੇ ਪੱਧਰ ਤੇ, ਭਾਜਪਾ ਦੇ ਵਿੱਚ ਵੀ ਟੁਕੜੇ ਨੇ ਇਹਦੇ ਇਸ ਮੁੱਦੇ ਤੇ। ਭਾਜਪਾ ਵੀ ਬਹੁਤ ਬਹੁਤ ਸਾਰੀ ਵੱਡੀ ਗਿਣਤੀ ਭਾਜਪਾ ਦੇ ਵਿੱਚ ਵੀ ਕਹਿ ਰਹੇ ਨੇ ਕਿ ਗਲਤ ਤੁਸੀਂ ਕਰ ਰਹੇ ਹੋ, ਬ੍ਰਿਜ ਭੂਸ਼ਣ ਦੇ ਖਿਲਾਫ਼ ਹੋਣੀ ਚਾਹੀਦੀ ਆ। ਜਿੱਦਾਂ ਕਿ ਇਹਨੇ ਵੀ ਤਾਂ ਕਹਿ ਤਾ ਨਾ ਜੀ, ਰਾਮਦੇਵ ਨੇ ਵੀ ਕਹਿਤਾ ਕਿ ਬ੍ਰਿਜ ਭੂਸ਼ਣ ਸਰਨ ਸਿੰਘ ਵੱਡਾ ਨਹੀਂ ਹੋਣਾ ਚਾਹੀਦਾ, ਉਸ ਦੇ ਖਿਲਾਫ਼ ਵੀ ਕਾਰਵਾਈ ਹੋਣੀ ਚਾਹੀਦੀ ਆ। ਹੁਣ ਦੇਖੋ ਚਾਰਜਸ਼ੀਟ ਦੇ ਵਿੱਚ ਇਹ ਗੱਲਾਂ ਕਈ ਵੈਸੇ ਇੱਥੇ ਮੈਨੂੰ ਕਹਿਣੀਆਂ ਠੀਕ ਨਹੀਂ ਹੈਗੀਆਂ, ਕਈ ਗੱਲਾਂ ਐਸੀਆਂ ਆ ਗਈਆਂ ਜਿਹੜੀਆਂ ਕਿ ਉਸ ਸਾਬਤ ਕਰ ਦਿੱਤੀਆਂ ਨੇ ਵੀ ਉਹਨਾਂ ਨੇ ਛੇੜਛਾੜ ਕੀਤੀ ਆ, ਤੇ ਉਹ ਥਾਵਾਂ ਮੇਲ ਖਾ ਗਈਆਂ ਜਿਸ ਥਾਂ ਤੇ ਕੁੜੀਆਂ ਨੇ ਕਿਹਾ ਸੀ ਇਸ ਥਾਂ ਸਾਨੂੰ ਬੁਲਾਇਆ ਉਹਨੇ, ਇਸ ਥਾਂ ਸਾਡੇ ਨਾਲ ਇੱਦਾਂ ਕੀਤਾ ਉਹਨਾਂ ਨੇ, ਤੇ ਉਹ ਥਾਵਾਂ ਤੇ ਉਹ ਬੰਦੇ ਦੀ ਉੱਥੇ ਬ੍ਰਿਜ ਭੂਸ਼ਣ ਸਰਨ ਸਿੰਘ ਦੀ ਹਾਜ਼ਰੀ ਸੀਗੀ, ਉਹ ਰਿਕਾਰਡ ਵਿੱਚ ਆਇਆ ਹਾਜ਼ਰ ਸੀਗਾ, ਮਤਲਬ ਕਿ ਏਦਾਂ ਨਹੀਂ ਸੀਗਾ ਵੀ ਬੰਦਾ ਉਹ ਗਲਤ ਕਹਿ ਦੀਆਂ ਵੀ ਉਹ ਉੱਥੇ ਹਾਜ਼ਰ ਨਹੀਂ ਸੀਗਾ, ਉਹ ਹਾਜ਼ਰ ਸੀਗਾ ਉੱਥੇ, ਪੁਲਿਸ ਨੇ ਪਾਇਆ। ਤੇ ਕਾਫੀ ਸਾਰੇ ਹੋਰ ਤੱਥ ਨੇ, ਵੈਸੇ ਸਾਕਸ਼ੀ ਕਹਿੰਦੀ ਆ ਵੀ ਹੁਣ ਤਾਂ ਪਤਾ ਲੱਗ ਹੀ ਗਿਆ ਨਾ ਲੋਕਾਂ ਨੂੰ ਵੀ ਇਹ ਬੰਦੇ ਨੇ ਸਾਡੇ ਖਿਲਾਫ਼ ਕੀ ਕੀਤਾ। ਤੇ ਵੈਸੇ ਪੋਕਸੋ ਐਕਟ ਤਾਂ ਰੱਦ ਕਰਨ ਵਾਸਤੇ ਚੱਲ ਰਹੀ ਹੈ ਕਾਰਵਾਈ ਚਾਵਲਾ ਸਾਹਿਬ, ਨਾਰਨੌਲ ਦੀ ਪੰਚਾਇਤ ਚ ਕਹਿ ਤਾ ਕਿ ਫਾਂਸੀ ਹੋਵੇ, ਤੇ ਇਹ ਚੋਣਾਂ ਹੋ ਰਹੀਆਂ 6 ਜੁਲਾਈ ਨੂੰ, ਜਦੋਂ ਚੋਣਾਂ ਹੋ ਰਹੀਆਂ ਕੁਸ਼ਤੀ ਸੰਘ ਦੀਆਂ, ਤੇ ਉਸ ਦੇ ਵਿੱਚ ਇੱਕ ਪੰਜਾਬ, ਇੱਕ ਸੂਬਾ ਹੋਰ ਹੈ, 2 ਸੂਬੇ ਛੱਡ ਕੇ ਨਾ ਜੀ, ਬਾਕੀ ਸਾਰੇ ਸੂਬਿਆਂ ਦੇ ਜਿਹੜੇ ਕੁਸ਼ਤੀ ਸੰਘ ਦੇ ਮੈਂਬਰ ਹੈਗੇ ਆ ਉਹ ਸਾਰੇ ਬ੍ਰਿਜ ਭੂਸ਼ਣ ਸਰਨ ਸਿੰਘ ਦੇ ਬੰਦੇ ਦੇ ਪੱਖ 'ਚ ਖੜੇ ਆ, ਉਹ ਜਿਹਨੂੰ ਬੰਦੇ ਨੂੰ ਖੜਾਉਣਗੇ ਉਹ ਬੰਦਾ ਬਣ ਜਾਏਗਾ। ਜਦਕਿ ਸਾਕਸ਼ੀ ਮਲਿਕ ਦਾ ਅਤੇ ਪਹਿਲਵਾਨਾਂ ਦਾ ਇਹ ਕਿਹਾ ਗਿਆ ਕਿ ਇਹਨਾਂ ਦਾ ਕੋਈ ਬੰਦਾ ਸਾਥੀ, ਸੰਗੀ, ਦੋਸਤ, ਮਿੱਤਰ, ਪਰਿਵਾਰਕ ਮੈਂਬਰ ਜਾਂ ਇਹਨਾਂ ਦੇ ਨਾਲ ਰਹਿਣ ਵਾਲਾ ਬੰਦਾ, ਕੋਈ ਬੰਦਾ ਕੁਸ਼ਤੀ ਸੰਘ ਦਾ ਪ੍ਰਧਾਨ ਨਹੀਂ ਬਣਨਾ ਚਾਹੀਦਾ, ਇਹ ਡਿਮਾਂਡ ਆ ਉਹਨਾਂ ਦੀ। ਇੱਕ ਡਿਮਾਂਡ ਇਹ ਵੀ ਸਾਡੇ ਖਿਲਾਫ਼ ਕੇਸ ਦਰਜ ਵਾਪਸ ਲੈ ਜਾਣਾ, ਉਹ ਕੇਸ ਦਰਜ ਜੇ ਵਾਪਸ ਵੀ ਨਹੀਂ ਲਏ ਗਏ। ਚੱਲ ਰਿਹਾ ਮੁਲਕ ਦੇਖ ਰਿਹਾ ਜੀ, ਦੇਸ਼ ਦੇਖ ਰਿਹਾ ਜੀ। ਸਾਡੇ ਨਾਲ ਕਾਲਰ ਨੇ, ਦੇਖਦੇ ਹਾਂ ਕੀ ਕਹਿਣਾ ਚਾਹੁੰਦੇ ਆ। ਵੈਲਕਮ ਜੀ। ਪੱਤਰਕਾਰ ਨੇ ਜਿੰਨੀ ਵੀ ਗੱਲ ਕੀਤੀ ਆ ਨਾ, ਆਪਾਂ ਉਹਦਾ
ਥੋੜਾ ਜਿਹਾ ਧੰਨਵਾਦ ਕਰੀਏ, ਆਪਾਂ ਉਹਨੂੰ ਕੁਐਸਚਨ ਕਰੀਏ ਵੀ ਗਾਂ ਆਹ ਚੀਜ਼ ਸਾਨੂੰ ਲੱਭ ਕੇ ਦੱਸ ਇਹਦੇ ਬਾਰੇ ਸਾਨੂੰ ਗਾਂ ਆਨਸਰ ਦੇ, ਇਹ ਗੱਲ ਕਰੀਏ ਥੋੜੀ ਜਿਹੀ। ਮੇਰਾ ਥੈਂਕ ਯੂ, ਇੰਨਾ ਕੁ ਮਾੜਾ ਕੁਐਸਚਨ ਹੈ ਜੀ। ਸੋ ਨਾਈਸ, ਥੈਂਕ ਯੂ ਜੀ, ਥੈਂਕ ਯੂ ਸੋ ਨਾਈਸ ਸਰ, ਥੈਂਕ ਯੂ ਜੀ। ਤੁਸੀਂ ਸਾਡੇ ਕੋਲ ਪੁੱਛ ਲਿਓ, ਅਸੀਂ ਦੱਸ ਦਾਂਗੇ ਤੁਹਾਨੂੰ ਸਾਰਾ ਕੁਝ। ਕੀ ਪੁੱਛਣਾ ਚਾਹੁੰਦੇ ਹੋ? ਜ਼ਬਾਨੀ ਯਾਦ ਹੈ। ਅਗਲੀ ਚਾਲਤੇ ਹਾਂ, ਅਗਲਾ ਸਵਾਲ। ਗੁਰੂਗ੍ਰਾਮ ਦੇ ਔਲਪਾਈ ਸਕੂਲ ਦੇ ਪਿੱਛੇ ਝੁੱਗੀਆਂ ਵਿੱਚ ਨਸ਼ਾ ਅਤੇ ਨਜਾਇਜ਼ ਹਥਿਆਰ ਤਲਾਸ਼ਣ ਜਾਂਦੀ ਹੈ ਪੁਲਿਸ, ਜਾਂਦੀ ਹੈ ਨਸ਼ਾ ਤਲਾਸ਼ਣ, ਉੱਥੋਂ ਲੱਗਦਾ ਹੱਥ ਖਜ਼ਾਨਾ, ਲੱਖਾਂ ਰੁਪਈਏ, ਚਾਂਦੀ, ਸੋਨਾ। ਕਿਆ ਬਾਤ, ਕੀ ਕਹਿਣਾ ਚਾਹੋਗੇ? ਬੜਾ ਮਸ਼ਹੂਰ ਹੈ ਤਵੱਕਲੀ ਮੁੜੋ, ਇਸ ਕਰਕੇ ਮਸ਼ਹੂਰ ਹੋ ਗਿਆ ਸੀ ਬਹੁਤ ਜ਼ਿਆਦਾ, ਕਿਉਂਕਿ ਉੱਥੇ ਨਾ ਭਾਰਤਿੰਦਰ ਸਿੰਘ ਚਹਿਲ ਦੀ ਕੋਠੀ ਆ। ਲੋਕ ਨਾ ਮਤਲਬ ਸਰਕਾਰੀ ਦਫ਼ਤਰਾਂ ਸਰਕਾਰੀ ਅਫਸਰਾਂ ਵਿੱਚ ਨਾ ਜਦੋਂ ਸਰਕਾਰ ਸੀ ਨਾ ਜੀ ਕਾਂਗਰਸ ਦੀ, ਤਾਂ ਉਦੋਂ ਕਹਿੰਦੇ ਸੀਗੇ ਵੀ ਤਵੱਕਲੀ ਮੋੜ ਜਾਇਆ ਹੋਣਾ ਸੀ ਮਾੜਾ ਜਿਹਾ, ਮਤਲਬ ਇੱਕ ਤਕੀਆ ਕਲਾਮ ਸੀਗਾ ਇਹ, ਤਵੱਕਲੀ ਮੋੜ ਬਣ ਗਿਆ ਸੀਗਾ। ਉੱਥੇ ਨਾ ਜੀ ਇੱਕ ਕਵਾੜੀਆ ਸੀਗਾ, ਉੱਥੇ ਕਵਾੜੀਆ ਬਾਹਰਲੇ ਪਾਸੇ ਦੇਖਣ ਲੱਗਦਾ ਸੀਗਾ ਜੀ ਕਵਾੜੀਆ, ਕੁਝ ਵੀ ਨਥਿੰਗ, ਮਤਲਬ ਕਿ ਉਹ ਇਕੱਲਾ ਹੀ ਸੀਗਾ ਰਹਿੰਦਾ, ਤੇ ਉਹਦਾ ਪਿਛਲੇ ਪਾਸੇ ਕਵਾੜ ਕਿੰਨਾ ਪਿਆ ਸੀ ਪਤਾ ਨਹੀਂ ਲੋਕਾਂ ਨੂੰ ਕੀ ਸੀਗਾ, ਉਹਦੇ ਵਿੱਚ ਇਕੱਲੇ ਸੀਗਾ, ਉਹ ਬੰਦਾ ਮਰ ਗਿਆ ਜੀ। ਮਰਨ ਤੋਂ ਬਾਅਦ ਉਹਦੀ ਤਲਾਸ਼ ਉਹਦੇ ਪਿੱਛੇ ਦੇਖਣ ਲੱਗੇ ਤਾਰੇ, ਉਹਦੇ ਕੋਲੋਂ ਸੋਨਾ, ਉਹਦੇ ਕੋਲੋਂ ਮਤਲਬ ਕਿ ਲੱਖਾਂ ਕਰੋੜਾਂ ਰੁਪਏ ਦਾ ਸਮਾਨ ਮਿਲਿਆ ਸੀ ਉੱਥੋਂ ਉਹ ਕਵਾੜੀ ਦੇ ਕੋਲੋਂ। ਹੈਰਾਨ ਹੋ ਗਏ ਸੀਗੇ, ਖਬਰਾਂ ਲੱਗੀਆਂ ਸੀ ਬੜੀਆਂ, ਉੱਥੇ ਦੇਖਿਆ ਮੌਕੇ 'ਤੇ ਜਾ ਕੇ। ਇਹੀ ਹਾਲਾਤ ਮੈਂ ਝੁੱਗੀਆਂ, ਆਲਪਾਈਨ ਸਕੂਲ ਆ ਜੀ ਗੁਰੂਗ੍ਰਾਮ ਦੇ ਵਿੱਚ, ਉਹਦੇ ਬੈਕ ਸਾਈਡ 'ਤੇ ਝੁੱਗੀਆਂ ਨੇ ਜੀ ਕਾਫੀ। ਆਮ ਤੌਰ 'ਤੇ ਨਾ ਪੁਲਿਸ ਜਿਹੜੀ ਜਾਂਦੀ ਹੈ ਨਾ ਚੈੱਕ ਕਰਨ ਵਾਸਤੇ ਝੁੱਗੀਆਂ ਝੌਂਪੜੀ ਨੂੰ ਖਾਸ ਕਰਕੇ ਚੈੱਕ ਕਰਦੀ ਹੈ, ਕਿਉਂਕਿ ਗਰੀਬਾਂ ਦੇ ਉੱਪਰ ਲੱਗਦਾ ਕਿ ਗਰੀਬ ਲੋਕ ਹੀ ਜ਼ਿਆਦਾ ਕ੍ਰਾਈਮ ਕਰਦੇ ਆ। ਅਤੇ ਉਸ ਤਰੀਕੇ ਨਾਲ ਜੀ ਝੁੱਗੀ ਚਲੀ ਗਈ, ਜਾ ਕੇ ਦੇਖਿਆ ਕਿ ਟਰੰਕ ਪਿਆ, ਟਰੰਕ ਖੋਲ ਰੱਖੇ, ਟਰੰਕ ਖੋਲਿਆ ਉਹਦੇ ਵਿੱਚ ਨੋਟ ਪਏ ਜੀ 50 ਰੁਪਏ ਤੋਂ ਲੈ ਕੇ 200-500 ਤੱਕ ਦੇ ਨੋਟ ਪਏ ਉਹਦੇ ਵਿੱਚ, ਅਤੇ 12,80,000 ਰੁਪਏ ਦੀ ਗਿਣਤੀ ਹੋਈ, ਅਤੇ 4.5 ਕਿਲੋ ਨਿਕਲੀ ਚਾਂਦੀ, ਅਤੇ ਸੋਨਾ ਵੀ ਤਕਰੀਬਨ 30-32 ਤੋਲੇ ਹੈਗਾ ਉਹਦੇ ਕੋਲ ਜਿਹੜਾ ਮਿਲਿਆ ਜਨਾਨੀ ਕੋਲ। ਕਮਾਲ ਹੋ ਗਈ, ਕਹਿੰਦੇ ਵੀ ਤੁਸੀਂ ਇਹ ਕਿੱਥੋਂ ਆ ਗਏ, ਤੁਸੀਂ ਕਿੱਥੋਂ ਲੈ ਕੇ ਆਏ ਪੈਸਾ ਇੰਨਾ, ਗਰੀਬ ਝੁੱਗੀ ਝੌਂਪੜੀ ਆ। ਉਹਦੇ ਕੋਲੋਂ ਪੁੱਛਿਆ ਜਾ ਰਿਹਾ ਸਵਾਲ, ਉਹ ਬੀਬੀ ਕਹਿੰਦੀ ਆ ਵੀ ਸਾਡੇ ਕੋਲ ਪੈਸਾ ਅਸੀਂ ਜਮ੍ਹਾਂ ਰੱਖਿਆ, ਅਤੇ ਉਹ ਸਾਡੇ ਕੋਲ ਨੇ, ਅਸੀਂ ਨਹੀਂ ਮਕਾਨ ਬਣਾਇਆ, ਅਸੀਂ ਮਕਾਨ ਬਣਾਉਣ ਜਾ ਰਹੇ ਸੀਗੇ। ਪਰ ਨਹੀਂ, 102 ਧਾਰਾ ਹੁੰਦੀ ਆ ਕੋਈ ਨਜਾਇਜ਼ ਪੈਸਾ ਮਿਲ ਜਾਏ ਨਾ ਕਿਸੇ ਕੋਲੋਂ, ਉਹ ਧਾਰਾ ਤਹਿਤ ਕੇਸ ਦਰਜ ਕਰਕੇ ਬੀਬੀ ਤੋਂ ਹੁਣ ਮੇਰੇ ਖਿਆਲ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਤੇਰੇ ਕੋਲ ਇੰਨਾ ਪੈਸਾ ਆ ਕਿੱਥੋਂ ਗਿਆ। ਜੀ ਸੀ ਜਮਾਰ 1320 ਮੀਟਰ ਬੈਂਡ ਰੇਡੀਓ ਪ੍ਰੋਗਰਾਮ ਰਗਲਾ ਪੰਜਾਬ ਚਾਵਲਾ ਨਿਊਜ਼ ਨੈਟਵਰਕ ਟੋਰਾਂਟੋ, ਤੁਸੀਂ ਸੁਣ ਰਹੇ ਹੋ। ਔਰ ਕੀਤਾ ਸਾਹਿਬ, ਜਿਹੜੀ ਸਵੇਰੇ ਆਪਾਂ ਗੱਲਬਾਤ ਕਰ ਰਹੇ ਸਾਂ ਥੋੜ੍ਹੀ ਜਿਹੀ ਵਿੱਚੇ ਰਹਿ ਗਈ ਸੀਗੀ, ਬੀਬੀ ਸਰਬਜੀਤ ਕੌਰ ਮਾਣੂਕੇ ਵਿਰੁੱਧ ਪ੍ਰਤਾਪ ਸਿੰਘ ਬਾਜਵਾ ਅਤੇ ਸੁਖਪਾਲ ਖਹਿਰਾ ਜਿਹੜੇ ਪ੍ਰੈਸ ਕਾਨਫਰੰਸ ਕਰਦੇ ਨੇ, ਉਹ ਪ੍ਰੈਸ ਕਾਨਫਰੰਸ ਕਰਦੇ ਨੇ, ਖਹਿਰਾ ਸਾਹਿਬ ਵੀ ਕਰਦੇ ਨੇ, ਬਾਜਵਾ ਸਾਹਿਬ ਵੀ ਕਰਦੇ ਨੇ। ਬਾਜਵਾ ਸਾਹਿਬ ਵੀ ਵਿਦੇਸ਼ਾਂ ਦਾ ਗੇੜਾ ਲਾ ਚੁੱਕੇ ਨੇ ਅਤੇ ਸਾਡੇ ਨਾਲ ਗੱਲਬਾਤ ਵੀ ਹੋਈ ਸੀ ਜਦੋਂ ਮੰਤਰੀ ਸੰਤਰੀ ਸਨ। ਖਹਿਰਾ ਸਾਹਿਬ ਵੀ ਆਏ ਨੇ, ਇੱਕ ਦੋ ਵਾਰ ਇਹਨਾਂ ਨਾਲ ਵੀ ਗੱਲਬਾਤ ਹੋਈ ਹੈ। ਐਨਆਰਆਈਜ਼ ਦੀਆਂ ਸਮੱਸਿਆਵਾਂ, ਪੰਚਾਂ ਦਾ ਕਿਆ ਸਿਰ ਮੱਥੇ, ਪ੍ਰਣਾਲਾ ਉੱਥੇ ਦਾ ਉੱਥੇ, ਇਹ ਇੱਕ ਕੋਠੀ ਨਹੀਂ ਹੈ, ਇੱਕ ਕੋਠੀ ਨਹੀਂ, ਕਈ ਕੋਠੀਆਂ ਦੇ ਉੱਤੇ ਕਬਜ਼ੇ ਹੋਏ ਨੇ, ਕਈਆਂ ਜ਼ਮੀਨ ਜਾਇਦਾਦ ਦੇ ਉੱਤੇ ਕਬਜ਼ੇ ਹੋਏ ਨੇ, ਖੂਨ ਜਿਹੜਾ ਹੈ ਉਹ ਚਿੱਟਾ ਹੋਇਆ ਫਿਰਦਾ, ਭੈਣਾਂ ਭਰਾਵਾਂ ਨੇ ਹੀ ਕਬਜ਼ੇ ਕੀਤੇ ਹੋਏ ਨੇ, ਪਤਾ ਤੁਹਾਨੂੰ ਵੀ ਸਾਨੂੰ ਵੀ ਪਤਾ। ਇਹ ਜ਼ਿਆਦਾ ਹਾਈਲਾਈਟ ਹੋ ਗਿਆ, ਇਹ ਜ਼ਿਆਦਾ ਉਛਲ ਗਿਆ, ਕਿਉਂਕਿ ਇਹਦੇ 'ਚ ਬੀਬੀ ਸਰਬਜੀਤ ਕੌਰ ਮਾਣੂਕੇ MLA ਹੈ ਆਮ ਆਦਮੀ ਪਾਰਟੀ। ਜੇ ਬੀਬੀ ਨਾ ਹੁੰਦੀ, ਕੋਈ ਹੋਰ ਹੁੰਦਾ ਤਾਂ ਸ਼ਾਇਦ ਇੰਨਾ ਇਹ ਕੋਠੀ ਦਾ ਰਫੇੜਾ ਨਾ ਪੈਂਦਾ। NRI ਕੋਠੀਆਂ ਦੀ ਪਹਿਚਾਣ ਕਰਕੇ ਫੇਰ ਦੱਬ ਲੈਂਦਾ ਹੈ ਇਹ ਲੈਂਡ ਮਾਫੀਆ, ਇਹ ਐਲੀਗੇਸ਼ਨ ਲਾਏ ਨੇ ਪ੍ਰਤਾਪ ਸਿੰਘ ਬਾਜਵਾ ਅਤੇ ਸੁਖਪਾਲ ਸਿੰਘ ਖਹਿਰਾ ਨੇ। ਔਰ ਮੈਂ ਇਹ ਦੱਸ ਦਵਾਂ ਕਿ ਜਿਨ੍ਹਾਂ ਦੀ ਕੋਠੀ ਹੈ ਉਹਨਾਂ ਨੇ ਇੱਥੇ ਰੰਗਲਾ ਪੰਜਾਬ ਨਾਲ ਪਹਿਲਾਂ ਰਾਬਤਾ ਕਾਇਮ ਕਰਕੇ ਸਾਡੇ ਜਗਰਾਓਂ ਵਾਲੇ ਪੱਤਰਕਾਰ ਰਣਬੀਰ ਰਾਣਾ ਜੀ ਨਾਲ ਸੰਪਰਕ ਕੀਤਾ, ਸਭ ਤੋਂ ਪਹਿਲਾਂ ਉਹਨਾਂ ਨੇ ਇੰਟਰਵਿਊ ਕਰਕੇ ਅਤੇ ਇਹ ਪਾਈ, ਉਦੋਂ ਬਾਅਦ ਇਸ ਨੇ ਤੂਲ ਫੜਿਆ। ਭਾਵੇਂ ਕਿ ਚਾਬੀਆਂ ਤਾਂ ਵਾਪਸ ਨਹੀਂ ਮਿਲੀਆਂ, ਉੱਥੋਂ ਦੇ ਲਾਅ ਦੇ ਮੁਤਾਬਕ, ਉੱਥੋਂ ਦੇ ਨਿਯਮ ਦੇ ਮੁਤਾਬਕ ਜਿਹਦੇ ਕੋਲ ਪੈਸੇ ਲਏ ਹੋਣ ਪੈਸੇ ਉਸੇ ਨੂੰ ਵਾਪਸ ਦਿੱਤੇ ਜਾਂਦੇ ਆ, ਜਾਂ ਜਿਹੜੀ ਚੀਜ਼ ਉਹਦੇ ਕੋਲ ਲਈ ਹੋਵੇ ਧਾਰੀ ਉਸੇ ਨੂੰ ਵਾਪਸ ਦਿੱਤੀ ਜਾਂਦੀ। ਉਹਨਾਂ ਨੇ ਬੀਬੀ ਨੇ ਚਾਬੀਆਂ ਉਹਨਾਂ ਨੂੰ ਫੜਾਤੀਆਂ ਨੇ, ਪਰ ਖਲੇਰਾ ਜ਼ਿਆਦਾ ਹੀ ਪੈ ਗਿਆ। ਮੇਰੇ ਨਾਲ ਕਾਲਰ ਨੇ, ਕੁਇਕਲੀ 30 ਸੈਕਿੰਡ ਦੇ ਵਿੱਚ ਦੇਖਦੇ ਹਾਂ ਕੀ ਕਹਿਣਾ ਚਾਹੁੰਦੇ ਆ। ਵੈਲਕਮ ਜੀ। ਚਾਵਲਾ ਵੀਰੇ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸੋ ਵੀਰੇ, ਆਪਣਾ ਕੀਤਾ ਸਾਹਿਬ ਨੂੰ ਸਵਾਲ ਆ, ਕੀਤਾ ਸਾਹਿਬ ਜਦੋਂ ਬੈਂਟਰ ਜੀ ਆ ਜਾਂਦੀ ਹੈ ਇੱਧਰੋਂ, ਅਸੀਂ ਟਰੱਕਾਂ ਵਾਲੇ ਕੰਮ ਕਾਰ ਛੱਡ ਕੇ ਆਉਂਦੇ ਹਾਂ ਇੰਡੀਆ, ਤੇ ਉਦੋਂ ਮੈਨੂੰ ਲੱਗਦਾ 25-30% ਤਾਂ ਸਾਡੇ ਜਿਹੜੇ ਆਹ ਪ੍ਰਦੇਸ਼ਾਂ ਵਾਲੇ ਵੀਜ਼ਾ ਇਹਨਾਂ ਦੇ ਸਿਰੋਂ ਹੀ ਕਮਾਈ ਹੁੰਦੀ ਆ ਇੰਡੀਆ ਪੰਜਾਬ ਗੌਰਮੈਂਟ ਨੂੰ।
ਸੋ ਇੱਥੇ ਰਹਿ ਕੇ ਹੁਣ ਅਸੀਂ ਪਿਛਲੀਆਂ ਵੀ ਕਿੰਨੀਆਂ ਰਾਖੀਆਂ ਕਰੀ ਚੱਲੀਏ ਜੇ ਅੱਜ ਦੇ ਟਾਈਮ ਤੇ ਇਹਦਾ ਕਬਜ਼ਾ ਕੀਤਾ ਗਿਆ ਆਉਣ ਵਾਲੇ ਟਾਈਮ 'ਚ ਰਾਹ ਪੈ ਜਾਣਾ ਵੀ ਮੁੜਨ ਮੁੜਨ ਵਾਲੀਆਂ ਗੱਲਾਂ ਛੱਡੋ ਹੋਣ ਦੇ ਟਾਈਮ ਤੇ ਮੈਨੂੰ ਐਂ ਲੱਗਦਾ ਵੀ ਵੇਚਣ ਵਾਲੇ ਪਾਸੇ ਨੂੰ ਤੁਰ ਪੈਣਾ ਲੋਕਾਂ ਨੇ ਇੱਥੋਂ ਦਿਆਂ ਨੇ ਪਹਿਲਾਂ ਵੇਚ ਦਿੱਤਾ ਤੇ ਵੀਰੇ ਚਾਵਲਾ ਜੀ ਇੱਕ ਹੋਰ ਆ ਤੇ ਇੱਕ ਨਾ ਹੁਣ ਆਪਣੇ ਜਿਵੇਂ ਅਪਗ੍ਰੇਡ ਕਹਿ ਦਿੰਦੇ ਜੀ ਦਿਮਾਗ ਬਾਰਨੇ ਨਹੀਂ ਚਾਹੀਦੇ ਦਿਮਾਗ ਵਰਤਨੇ ਚਾਹੀਦੇ ਵਰਤੀਏ ਕਿੱਥੇ ਬੈਠ ਕੇ ਸਾਨੂੰ ਅਨੁਕੂਲ ਵਾਤਾਵਰਨ ਹੀ ਨਹੀਂ ਮਿਲ ਰਿਹਾ ਵਰਤਿਆ ਸੀਗਾ ਤੀਜੀ ਧਰ ਲਿਆਂਦੀ ਉਹ ਵੀ ਸਾਡਾ ਤਾਂ ਕੀਤਾ ਕਰਾਇਆ ਜੁੱਤੀਆਂ ਪੈ ਗਈਆਂ ਮਤਲਬ ਵਰਤਨ ਵਾਲੇ ਹੁਣ ਕਿੱਥੇ ਹੈ ਕਿੱਥੇ ਅਨੁਕੂਲ ਵਾਤਾਵਰਨ ਹੀ ਨਹੀਂ ਹੈਗਾ ਨਾ ਸਾਨੂੰ ਤਾਂ ਕ੍ਰਿਮੀਨਲ ਤੋਂ ਬਣਾਉਣ ਵਾਲੇ ਪਾਸੇ ਨੂੰ ਤੋਰਿਆ ਜਾ ਰਿਹਾ ਬਾਕੀ ਵੀਰੇ ਬਹੁਤ ਵਧੀਆ ਰੇਡੀਓ ਕਰੋ ਜੀ ਇਹਨੂੰ ਰੈਗੂਲਰ ਰੱਖੇ ਜੀ ਬਹੁਤ ਮਿਹਰਬਾਨੀ ਜੀ ਐਵਰੀਡੇ ਆਉਂਦਾ ਵੀ ਜੀ 26 ਸਾਲ ਤੋਂ ਆਉਂਦਾ ਧੰਨਵਾਦ ਤੁਹਾਡਾ ਐਵਰੀਡੇ ਸਵੇਰੇ 2 ਘੰਟੇ ਹੈ ਰਾਤ ਨੂੰ 4 ਘੰਟੇ ਹੈ ਸ਼ਨੀਵਾਰ 3 ਘੰਟੇ ਹੈ ਸੰਡੇ 3 ਘੰਟੇ ਹੈ ਅਤੇ 26 ਸਾਲ ਤੋਂ ਲਗਾਤਾਰ ਚੱਲ ਰਿਹਾ ਮੈਂ ਤੁਹਾਡੀ ਇਨਫੋਰਮੇਸ਼ਨ ਦੇ ਵਿੱਚ ਵਾਅਦਾ ਕਰਦਾ ਇਹ ਸਿਰਫ ਨਾ ਤੁਹਾਨੂੰ ਜਿਹੜਾ ਕ੍ਰਿਮੀਨਲ ਬਣਾਉਣ ਵਾਲੀਆਂ ਗੱਲਾਂ ਜਿਹੜੀਆਂ ਨੇ ਨਾ ਇਹ ਤੁਸੀਂ ਲੋਕਾਂ ਦੀਆਂ ਗੱਲਾਂ ਮਗਰ ਨਾ ਆਇਆ ਕਰੋ ਤੁਹਾਡੇ ਜੇ ਹੱਥ ਵਿੱਚ ਕਿਰਪਾਨ ਫੜੀ ਹੈ ਅਤੇ ਉਹ ਕਿਰਪਾਨ ਤੁਸੀਂ ਆਪਣੀ ਸਵੈ ਰੱਖਿਆ ਵਾਸਤੇ ਫੜੀ ਹੈ ਤੁਹਾਨੂੰ ਉਹ ਕਿਰਪਾਨ ਫੜੀ ਹੋਣ 'ਤੇ ਕੋਈ ਕ੍ਰਿਮੀਨਲ ਕਹਿ ਦੇ ਤਾਂ ਕਈ ਚੱਲੇ ਤੁਹਾਨੂੰ ਹੱਕ ਮਿਲਿਆ ਭਾਰਤ ਦੇ ਸੰਵਿਧਾਨ ਦੇ ਮੁਤਾਬਕ 1955 ਦੇ ਵਿੱਚ ਤੁਹਾਨੂੰ ਐਲਾਨੀਆਂ ਹੱਕ ਆ ਤੁਹਾਡੇ ਕੋਲ ਤੁਸੀਂ ਰੱਖ ਸਕਦੇ ਹੋ ਪਹਿਣ ਸਕਦੇ ਹੋ ਵੇਚ ਸਕਦੇ ਹੋ ਮੈਂ ਚੈਲੇਂਜ ਕਰਦਾ ਮੈਂ ਤੁਹਾਨੂੰ ਹੁਣੇ ਪੰਨਾ ਨੰਬਰ ਵੀ ਦੇ ਦਿੰਦਾ ਕਿਹੜਾ ਕਿਹੜਾ ਉਹਦੇ ਸ਼ਾਮਿਲ ਹੋਇਆ ਸੀ ਅਸੀਂ ਸਿਰਫ ਝਿਜਕ ਜਾਂਦੇ ਹਾਂ ਕਿਹੜਾ ਯਾਰ ਰੱਫੜ 'ਚ ਪਵੇ ਛੱਡ ਖੇੜਾ ਕਿਉਂ ਕੀਤਾ ਸਾਹਿਬ ਬਿਲਕੁਲ ਬਿਲਕੁਲ ਚਲੋ ਨਹੀਂ ਸੱਚ ਦਾ ਇਹ ਤਾਂ ਸਾਡੇ ਕੋਲ ਤਾਂ ਹੱਕ ਮਿਲੇ ਨਾ ਚਾਵਲਾ ਸਾਹਿਬ ਬਿਲਕੁਲ ਠੀਕ ਮੈਂ ਕਾਲਰ ਦੀ ਗੱਲ 'ਤੇ ਇਸ ਕਰਕੇ ਸਹਿਮ ਥੋੜ੍ਹਾ ਹੁੰਦਾ ਵੀ ਸੱਚੀ ਮੁੱਚੀ ਗੱਲ ਹੈ ਕਿ ਸਾਡੇ ਕੋਲ ਹੱਕ ਤਾਂ ਮਿਲੇ ਹੋਏ ਨੇ ਪਰ ਸਾਨੂੰ ਹੱਕ ਦਿੱਤੇ ਨਹੀਂ ਜਾ ਰਹੇ ਚਾਵਲਾ ਸਾਹਿਬ ਉਹ ਹੱਕਾਂ ਤੋਂ ਤੁਹਾਨੂੰ ਵਾਂਝੇ ਰੱਖਿਆ ਜਾ ਰਿਹਾ ਤੁਹਾਨੂੰ ਕਿਰਪਾਨ ਰੱਖਣ ਦਾ ਹੱਕ ਹੈ ਹੁਣ ਤੁਸੀਂ ਨਾ ਉੱਥੇ ਇੱਕ ਬੰਦਾ ਬੋਲਦਾ ਹਰਿਆਣੇ ਯੂਪੀ ਦੇ ਵਿੱਚ ਕਿ ਜੀ ਹਿੰਦੂ ਰਾਸ਼ਟਰ ਬਣ ਕੇ ਰਹੇਗਾ ਜੀ ਹਿੰਦੂ ਰਾਸ਼ਟਰ ਕੋ ਹਮ ਐਸਾ ਕਰੇਂਗੇ ਐਸਾ ਵੀ ਹਮ ਜੋ ਹਿੰਦੂ ਰਾਸ਼ਟਰ ਮੇਂ ਅੜਿੱਕਾ ਬਣੇਗਾ ਉਸ ਕੋ ਹਮ ਠੋਕ ਦੇਂਗੇ ਐਸਾ ਵਸਾ ਕਰਦੇ ਗੱਲ ਜੀ ਉਹਦੇ ਖਿਲਾਫ ਕੋਈ NSA ਨਹੀਂ ਕੁਛ ਨਹੀਂ ਲੱਗਦਾ ਕੋਈ ਨਹੀਂ ਬੋਲਦਾ ਇੱਥੋਂ ਅੰਮ੍ਰਿਤਪਾਲ ਨੇ ਗੱਲ ਕਰਤੀ ਖਾਲਿਸਤਾਨ ਦੀ ਉਹਦੇ ਸਾਥੀਆਂ ਤੇ ਉਹਨਾਂ ਦੇ ਉੱਪਰ NSA ਲਾ ਕੇ ਡਿਬਰੂਗੜ੍ਹ ਜੇਲ੍ਹ ਭੇਜਿਆ ਪਿਆ ਉਹਨਾਂ ਨੂੰ ਇਹ ਫਰਕ ਤਾਂ ਚਾਵਲਾ ਸਾਹਿਬ ਹੈਗਾ ਇਹ ਤਾਂ ਗੱਲ ਚਲੋ ਅਗਲੀ ਕਾਲ ਲੈ ਲਓ ਫਿਰ ਵਾਈਂਡ ਅਪ ਕਰਦੇ ਹਾਂ ਹੈਲੋ ਹਾਂਜੀ ਸਤਿ ਸ੍ਰੀ ਅਕਾਲ ਚਾਵਲਾ ਸਾਹਿਬ ਜੀ ਸਤਿ ਸ੍ਰੀ ਅਕਾਲ ਤੇ ਜੀ ਮੈਂ ਤਾਂ ਥੋੜਾ ਜਿਹਾ ਉਸ ਬਾਰੇ ਕੋਠੀ ਦੇ ਚੱਕਰ ਚ ਮੈਂ ਗੱਲ ਕਰਨੀ ਚਾਹੁੰਦਾ ਸੀ ਕਰ ਲੋ ਜਿਵੇਂ ਸਾਨੂੰ ਹੁਣ ਏਦਾਂ ਨੀ ਲੱਗਦਾ ਵੀ ਛੁੱਟਣੀ ਤਾਂ ਨੀ ਸੀ ਕੋਠੀ ਇਹ ਥੋੜਾ ਜਿਹਾ ਦਬਾਅ ਪੈ ਗਿਆ ਕਰਕੇ ਜਾਂ ਰੌਲਾ ਰੱਪਾ ਜ਼ਿਆਦਾ ਪੈ ਗਿਆ ਕਰਕੇ ਇਹ ਕੋਠੀ ਛੁੱਟ ਗਈ ਆ ਨਹੀਂ ਤਾਂ ਸੋਚਦੇ ਸੀਗੇ ਸ਼ਾਇਦ ਪਿਛਾ ਮੁੜ ਜਾਈਏ ਚੰਗੇ ਰਵਾਂਗੇ ਇੱਥੇ ਵੀ ਕੋਈ ਐਡਾ ਵਧੀਆ ਨੀਗਾ ਸਿਸਟਮ ਜੋ ਦਿਨ ਬਰ ਦਿਨ ਹੋਈ ਜਾਂਦਾ ਪਰ ਹੁਣ ਤਾਂ ਮੈਨੂੰ ਲੱਗਦਾ ਜੀ ਜਿਵੇਂ ਲੋਕਾਂ ਦਾ ਫੇਰ ਉਹੀ ਡਰ ਪਿਆ ਤਾਂ ਮਨ ਚ ਤਾਂ ਫੇਰ ਉਹੀ ਖੜ ਗਿਆ ਤਾਂ ਜਿਵੇਂ ਬਾਈ ਜੀ ਪਹਿਲਾਂ ਕਹਿ ਕੇ ਗਏ ਆ ਹੁਣ ਲੋਕਾਂ ਨੇ ਫਿਰ ਵੇਚਣ ਵੱਲ ਨੂੰ ਜ਼ਿਆਦਾ ਹੋਣਾ ਤੇ ਸਾਂਭਣ ਵੱਲ ਨੂੰ ਘੱਟ ਜੀ ਬਿਲਕੁਲ ਤੁਹਾਡੇ ਨਾਲ ਮੈਂ ਸਹਿਮਤ ਹਾਂ ਜੀ ਸਹਿਮਤ ਹਰ ਬੰਦਾ ਡਰ ਦੇ ਵਿੱਚ ਆ ਬਹੁਤ ਧੰਨਵਾਦ ਬਹੁਤ ਬੜੇ ਜੀ ਕੀ ਕਹਿਣਾ ਚਾਹੋਗੇ ਪੁਰਾਣੇ ਅੱਜ ਪੁਰਾਣੇ ਜਿਹੜੇ ਤਾਂ ਅਸੀਂ ਪੱਤਕਾਰੀ ਕਾਫੀ ਟਾਈਮ ਕਰਦੇ ਨੇ ਪਰ ਪੁਰਾਣੇ ਜਿਹੜੇ ਲੋਕਾਂ ਨੇ ਬੜੇ ਕੇਸ ਕੀਤੇ ਨੇ ਚਾਲਾ ਸਾਹਿਬ NRI ਲੋਕਾਂ ਦੀਆਂ ਪ੍ਰੋਪਰਟੀਆਂ ਦੱਬੀਆਂ ਪਈਆਂ ਪਹਿਲਾਂ ਵੀ ਇਹ ਅੱਜ ਦੀ ਘਟਨਾ ਨਹੀਂ ਅੱਜ ਤੱਕ ਸਰਬਜੀਤ ਕੌਰ ਮਾਨੂ ਕੋਈ ਆ ਗਈ ਤਾਂ ਕਰਕੇ ਪਹਿਲਾਂ ਵੀ ਕੋਠੀਆਂ ਜ਼ਮੀਨਾਂ ਪ੍ਰੋਪਰਟੀਆਂ ਪਲਾਟ ਦੱਬਣ ਦੀਆਂ ਪਟਿਆਲੇ ਵਿੱਚ ਚਾਵਲਾ ਸਾਹਿਬ ਪਟਿਆਲੇ 'ਚ ਮੈਂ ਕਈ ਖਬਰਾਂ ਕੀਤੀਆਂ NRI ਭਰਾਵਾਂ ਦੀਆਂ ਕੋਠੀਆਂ ਡੱਬੀਆਂ ਤੇ ਬੰਦੇ ਰੋਂਦੇ ਆ ਤੇ ਪੁਲਿਸ ਵੀ ਸੁਣਵਾਈ ਨਹੀਂ ਕਰਦੀ ਕੋਈ ਇੰਟਰਸਟਿੰਗ ਗੱਲ ਇਹ ਆ ਨਾ ਦੇਖੋ ਤੁਸੀਂ ਇੱਕ ਪਲਾਟ 'ਤੇ ਜਾਂਦਾ ਬੰਦਾ ਇੱਕ ਲੈਂਡ ਮਾਫੀਆ ਦਾ ਕੀ ਕੰਮ ਹੈ ਪਲਾਟ ਜਾਂਦਾ ਦੇਖਿਆ ਵੀ ਖਾਲੀ ਪਿਆ ਕਾਫੀ ਦੇਰ ਤੋਂ ਪਿਆ ਇਹ ਕਿਹਦਾ ਪੁਰਾਣੇ NRI ਦਾ ਉੱਥੇ ਜਾਂਦੇ ਆ ਜੀ ਚਾਹੇ ਗੁਆਂਢੀ ਨੂੰ ਕਹਿੰਦੇ ਆ ਕਿ ਭਾਈ ਇਹ ਸਾਡਾ ਪਲਾਟ ਹੈ ਅਖੇ ਤੁਸੀਂ ਗੁਆਂਢੀ ਪੁੱਛਦਾ ਤੁਸੀਂ ਕਿੱਥੋਂ ਭਾਈ ਅਖੇ ਅਸੀਂ ਫਲਾਣੇ ਦੇਸ਼ ਤੋਂ ਹਾਂ ਇੰਗਲੈਂਡ ਸਮਥਿੰਗ ਜਿੱਥੋਂ ਅਸੀਂ ਸਾਡਾ ਪਲਾਟ ਗਿਆ ਸੀਗਾ ਵੀ ਇਹ ਸਾਡਾ ਪਲਾਟ ਅਸੀਂ ਕਬਜ਼ਾ ਕਰਨਾ ਅਸੀਂ ਕੱਲ੍ਹ ਨੂੰ ਕੰਧਾਂ ਕਰਨੀਆਂ ਨੇ ਭਾਈ ਸਾਨੂੰ ਪਾਣੀ ਦੇ ਦਿਓ ਤਾਂ ਹੁਣ ਉਹ ਕਹਿੰਦੇ ਭਾਈ ਇੱਥੇ ਤਾਂ ਬੰਦਾ ਕੋਈ ਹੋਰ ਰਹਿੰਦਾ ਸੀ ਕਹਿੰਦੇ ਨਾ ਭਾਈ ਅਸੀਂ ਹਾਂ ਉਹ ਅੱਛਾ ਤੇ ਉਹ ਆਉਂਦੇ ਨੇ ਤੇ ਦੂਜੇ ਦਿਨ ਕਬਜ਼ਾ ਕਰ ਲੈਂਦੇ ਨੇ ਤੇ ਬਾਅਦ 'ਚ NRI ਭਰਾ ਪਿੱਟਦਾ ਫਿਰ ਕਿੱਥੇ ਉਹ ਆ ਗਿਆ ਕਿੱਥੇ ਕੋਠੀ ਉਹਦੀ ਕਿੱਥੇ ਪਲਾਟ ਇੱਦਾਂ ਦੇ ਬਹੁਤ ਖਤਰਨਾਕ ਕੰਮ ਬਹੁਤ ਲੰਮੇ ਸਮੇਂ ਤੋਂ ਹੋ ਰਹੇ ਨੇ ਅੱਜ ਨਹੀਂ ਉਹ ਤਾਂ ਮਾਣੂਕੇ ਦੀ ਗੱਲ ਆ ਗਈ ਵਿੱਚ ਤਾਂ ਚਰਚਾ ਬਾਬਾ ਸੋਸ਼ਲ ਨੈਟਵਰਕ ਮੀਡੀਆ ਜਿਹੜਾ ਨਾ ਉਹਦੇ ਵਿੱਚ ਬਹੁਤ ਚੰਗੀਆਂ ਚੀਜ਼ਾਂ ਬਹੁਤ ਜ਼ਿਆਦੀਆਂ ਨੇ ਕੁਝ ਹਲਕਾਪਨ ਹੈਗਾ ਤੇ ਕੁਝ ਬਹੁਤਾ ਜ਼ਿਆਦਾ ਹਲਕਾਪਨ ਵੀ ਹੈਗਾ ਜਿਹੜਾ ਅਸੀਂ ਕਹਿ ਸਕਦੇ ਹਾਂ
पर ओदी अवेयरनेस भी हैगा कि लाड़ा लाला हो गई है। नहीं तो ये जिमें तुसी पहला भी कहा कि पहला किहड़ा इन्हां नूं नहीं पता, बाजवा साहब नूं नहीं पता, जां सुखपाल सिंह खैरा नूं नहीं पता कि एन आर आई दे जिहड़े कब्जे हुंदे ने उन्हां दे प्रॉपर्टियां दे कब्जे हुंदे ने। ये तो इन्हां दी सिर्फ एक राजनीति आ। आ थोड़े दिनों बाद देख लियो जिवें मजीठिया साहब ने ते सिद्धू साहब ने जफी पाली आ। मैं तो कहना भगवंत मान साहब नूं भी बड़ा सहज ना बोलना चाहिए कि वेले इन्हां ने जफी पाउणी पै जाए कि उन्हूं पता कोई हाथ से बुला पै जाना कदों कट्ठे हुए सहचार के वे हाथ मिला पै सकता फिर गल्ला बन गई। ये तो इन्हां दी राजनीति लड़ाई है। किहड़ा सुखपाल सिंह खैरा नूं नहीं पता जां बाजवा साहब नूं नहीं पता भी एन आर आई दे जिहड़े पहला नहीं कब्जे होए हुंदे ने, जां इन्हां नूं पुछ लो कि तुसीं फैसले नहीं कराए जां इत्थे गल्लां नहीं लईआं लोकां दीआं कि उत्थे कब्जे नहीं हुंदे, क्यों कहना चाहोगे तुसीं? बिल्कुल चाला साहब, असल च ना जिहड़ा उन्होंने कल प्रेस कॉन्फ्रेंस की ना जी, असल च माणू के इल्जाम आए थे सुखपाल खैरा उत्ते। उन्हें कहा सी सुखपाल खैरा कोठी आ वह किहदी है, वह तुसीं किहदा किहनूं किराया दे रहे हो वह दसो पहलां तुसीं। दूजी गल उन्हें कहा जी तुहाडी अपनी जिहड़ी जमीन हैगी आ प्रॉपर्टी आ, वह जमीन ते उन्हें इल्जाम लाए सी कई सारे, मैं खैर उन्हें विस्तार कर सकदा उत्ते, ते वह काफ़ी इल्जाम सुखपाल ते लाए सी। सुखपाल ने उन्हां इल्जामां दा कोई जवाब नहीं दित्ता कल प्रेस कॉन्फ्रेंस दे, माणू के वल्लों लाए गए इल्जामां दा कोई जवाब नहीं दित्ता। उन्होंने कहा कि यह तो लैंड माफिया बीबी सरबजीत कौर लैंड माफिया हैगी बंदा करम सिंह जो बंदा है जी तापिया फड़ा जाने वो नाल रहा है, फोटो पेश की ने एक लैंड माफिया काम कर दी है, तो पहला स्नाक करते कोठिया की फिर दबदे आ फिर दब के इदा करते पर इदा के इल्जाम कल जी। चलो अगली कॉल ले लेने सैकंड लास्ट कॉल, मैं पता तुम काम से जाना वाइंड अप करने। वेलकम जी। हैलो हैलो सत श्रीकाल पढ़िया लिखिया होवे टीचर होवे ते प्रोफेसर होवे ते अपना दो कमरे ना बना सके अपनी जिंदगी च, तुसी इनू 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 थोड़ा जा गौर नाल सुनो जी, सोचो भी केड़ा बंदा कर सकदा इदा। मेहनत करके अपने कुली बनाईए किराए ते ना रहिए, मैं सहमत हां बहुत। मैं उही तो गल कर जनानी कह रही है बंदियां वर्गी जनानी, एक तो पहला देखो गल सुनो, एक मिनट एक मिनट किसी की शख्सियत बारे कोई गल नहीं कहनी, मैं रोब दी चलो ठीक है, पर प्लीज रिक्वेस्ट गल करदा मैं भी जिदा रोब नाल गल करदी उनी ओदे बंदे नूं भी मिल सकदी सी टिकट। हां चलो ये तो आपो अपना हुंदा ना, मतलब कहंदा भी जिहड़ा रोब आ जे हुण एक जना ओ मतलब टीचर प्री मैच्योर हो मेरा ख्याल लई आ उन्होंने रिटायरमेंट, जे ओ लेडी अपना घर नहीं बना सकी ओ की सवार दूगी जी अपने पंजाब दा जां अपने इलाके दा। मेहरबानी जनाब, ए ते आम आदमी पार्टी वाले दस सकदे ने, सोचण ते गल आ जी, ए आपां तां उही बेवकूफ बनी जांदे आ हैना, ए लोकां दा बहुत औखा विश्वास करना बहुत औखा। थैंक यू जी। चलो लास्ट कॉल, हेलो जी जावला सत श्री अकाल। चावला यार केस नूं लै के ना इक मैं पढ़दा सी आ चुटकला पाया किसी ने, ਕਹਿੰਦੇ ਆਉਣ ਵਾਲੇ ਸਾਲਾਂ ਦੇ ਵਿੱਚ ਮਤਲਬ ਜਿਨ੍ਹਾਂ ਦੇ ਲੋਕਾਂ ਦੇ ਪਲਾਟ ਨੇ ਉੱਥੇ ਇੱਕ ਬੰਦਾ ਐਨ ਆਰ ਆਈ ਜਾਂਦਾ 10 ਸਾਲ ਬਾਅਦ ਉਹਦਾ ਪਲਾਟ ਹੁੰਦਾ ਨਾ ਜਾ ਕੇ, ਤੇ ਉਹ ਜਾ ਕੇ ਦੇਖਦਾ ਹੈ ਮੇਰਾ ਪਲਾਟ ਉੱਥੇ ਕੋਠੀ ਬਣ ਗਈ ਹੁੰਦੀ ਹੈ ਬਹੁਤ ਸੋਹਣੀ ਹੈ ਨਾ, ਤੇ ਉਹ ਜਾ ਕੇ ਨਾ ਉਹਨੂੰ ਗੇਟ ਖੜਕਾਉਂਦਾ ਅੰਦਰ ਐਮ ਐਲ ਏ ਬਾਹਰ ਲਿਖਾਉਂਦਾ ਐਮ ਐਲ ਏ ਹੈ ਨਾ, ਤੇ ਉਹ ਕਹਿੰਦਾ ਐਮ ਐਲ ਏ ਸਾਹਿਬ ਮੇਰੀ ਇੱਥੇ ਪਲਾਟ ਹੁੰਦਾ ਸੀ, ਉਹ ਕਹਿੰਦਾ ਮੈਨੂੰ ਕੀ ਪਤਾ ਮੇਰੀ ਕੋਠੀ ਥੱਲੇ ਆਈ ਹੋਈ ਨੀ ਲੱਭਣਾ। ਇਹ ਪਹਿਲਾਂ ਦੇ ਬੜੇ ਹੋਏ ਜੋਕ ਆ, ਸੋ ਨਾਈਸ ਸਾਹਿਬ, ਥੈਂਕ ਯੂ ਥੈਂਕ ਯੂ। ਗੀਤਾ ਸਾਹਿਬ आ शुक्रवार है, काफ़ी वड्डी तादाद दे विच साडे जिहड़े दर्शक ने कॉल कर रहे ने अजे भी, पर असीं कॉलां होर नहीं लवांगे, तुहाडा बहुत बहुत धन्नवाद, तुहाडा समां हो गया मैनूं पता है, पर मैं तुहानूं एक पैरा सुनाउणा तुहानूं, असीं भी कनेडा जरूर आवांगे जे सीधे तरीके नाल ना गल बणी तां फिर कुपुट्ठा तरीका अपनावांगे, सुण के जायो, जे आईलेट पास ना होया तां पैसे दे जोर नाल लोड़वंद दी गरीबी दा नजायज़ फायदा उठावांगे, कोई मेल कोई जेकर जोड़ ना भी बलिया हाँ जी ता भी विआह करवा के असी भी कनेडा जरूर आवांगे। और अगे जा के की कहिंदा ओ जिहड़ी ना इत्थे एक बड़ी चर्चा दे विच है साडे इत्थे
ਮੋੜਾਂ ਤੇ ਖੜਦੇ ਨੇ। ਕੀਤਾ ਸਾਹਿਬ ਜੀ ਜੀ ਹਾਂ ਬਿਲਕੁਲ, ਕੈਨੇਡਾ ਆ ਕੇ ਮਨਮਾਈਆਂ ਕਰਾਂਗੇ, ਗੰਦ ਪਾਵਾਂਗੇ, ਮੋੜਾਂ ਤੇ ਖੜ ਕੇ ਕੈਨੇਡੀਅਨ ਗੋਰੀਆਂ ਪੰਜਾਬੀ ਕੁੜੀਆਂ ਨੂੰ ਟੋਟਾ ਜਾਂ ਪੁਰਜਾ ਕਹਿ ਕੇ ਬੁਲਾਵਾਂਗੇ ਤੇ ਫਿਰ ਐਨ ਘਰ ਤੱਕ ਛੱਡ ਕੇ ਵੀ ਆਵਾਂਗੇ ਤੇ ਮਾਪਿਆਂ ਦੇ ਨਾਸੀ ਧੂਆਂ ਲਿਆਵਾਂਗੇ, ਤੂੰ ਦੇਖੀ ਜਾਈ, ਅਸੀਂ ਕੈਨੇਡਾ ਜ਼ਰੂਰ ਆਵਾਂਗੇ, ਕੈਨੇਡਾ ਜ਼ਰੂਰ ਆਵਾਂਗੇ, ਕੈਨੇਡਾ ਜ਼ਰੂਰ ਆਵਾਂਗੇ। ਬੜੇ ਬੰਦ ਨੇ ਹੋਰ, ਹਾਂਜੀ ਬੜੀ ਸੋਚ ਸਮਾਜਿਕ ਸੋਚ ਪੇਸ਼ ਕੀਤੀ ਹੈ ਜੀ, ਬੜੀ ਅਜੇ ਤਾਂ ਸੁਣਨ ਵਾਲੀ ਆ, ਜੇ ਤੁਸੀਂ ਦੇਖਿਓ ਕੀ ਕੁਝ ਲਿਖਿਆ ਤੁਹਾਨੂੰ ਭੇਜਾਂਗਾ ਮੈਂ ਰਿਕਾਰਡ ਕਰਕੇ, ਤੁਸੀਂ ਕਹੋਗੇ ਵੀ ਲਿਖਣ ਵਾਲੇ ਨੇ ਬਾ ਕਮਾਲ ਲਿਖਿਆ। ਬਹੁਤ ਬਹੁਤ ਮਿਹਰਬਾਨੀ, ਥੈਂਕ ਯੂ, ਥੈਂਕ ਯੂ, ਬਹੁਤ ਧੰਨਵਾਦ, ਚਲੋ ਥੈਂਕ ਯੂ, ਸ਼ੁਕਰੀਆ। ਲਓ ਜੀ ਮਿਲਦੇ ਆ ਛੋਟੀ ਜੀ ਬ੍ਰੇਕ ਤੋਂ ਬਾਅਦ ਤੁਹਾਨੂੰ ਇੱਕ ਕਵਿਤਾ। ਤੁਸੀਂ ਸੁਣ ਰਹੇ ਹੋ ਚਾਵਲਾ ਨਿਊਜ਼ ਨੈਟਵਰਕ ਟੋਰਾਂਟੋ, CNN ਟੋਰਾਂਟੋ।